हाय एवरीवन एंड वेलकम बैक टू द चैनल। तो आज मैं लेके आया जी एक बुक द इनफॉर्मेशन जिदा नाम है जी द साइकोलॉजी ऑफ मनी जिहड़ी कि मॉर्गन हसल दे नाम दे एक राइटर तो लिखी गई है। ये बुक जिहड़ी है जी बहुत पॉपुलर हुई है बुक मार्केट दे विच। तो बेसिकली ये जिहड़ी बुक है ये आपां नूं दसदी है कि किदां लोग जिहड़े डिफरेंट लोग है वो मनी दे नाल बिहेव करते हैं ते उहदे की कॉन्सीक्वेंस है। तो वह मतलब कि ये भी चैप्टर्स के जो डिफरेंट आसपैक्ट्स जो आप मनी को स्पेंड कर लगे पैसा वरतन लगे जो आप अपनी आप हर एक परसन मतलब कि जो सोचता वा जे भी आसपैक्ट मनी रिलेटिड है उन्होंने कवर करता वा। तो अज आड़ी वीडियो के मैं लैके आया जी इंट्रोडक्शन के वह इंट्रोड्यूस किदा करता वा बुक नाल कि चीज़ आपको दसदा है कि वह की अगले चैप्टर्स के दसूगा। तो मैं ये रिलेटड ही 20 वीडियोज़ होर बनाऊंगा जिद मैं हर एक सिंगल चैप्टर जरा वा थॉरली पढ़ के एक समरी लैके आऊँगा तू भी जो मेन मेन पॉइंट्स होंगे वो एक हर एक चैप्टर के कवर करता वा उन्होंने रूबरू कराऊंगा। तो मेक श्योर करो कि तुम चैनल में सबसक्राइब कर लो ताकि एक इनफॉर्मेटिव वीडियोज़ जड़िया वा जड़िया वा मिस ना करो। तो चलो फिर इंट्रोडक्शन के नाल शुरू कर दें। मॉर्गन हसल बुक की शुरुआत करता वा एक टैक्नोलॉजी एग्जैकटिव के एक टैक्नोलॉजी रिलेटड जो एक परसन हैगा जिन्हें अपनी स्टडी की मतलब काफ़ी एजुकेटड सी दसदा है कि वह टैक्नोलॉजी के इन्ना ज़्यादा माहिर से कि उन्हें वाईफाई राउटरस का एक जो की कॉम्पोनेंट डिजाइन किया कि कोई वेद कोई चीज़ पी होगी जी उन्हें डिजाइन की तो उन्हें बहुत सारिया कंपनीज़ में जी वेची जिद के वह अपने 20s के ही मतलब कि काफ़ी वो पैसा आ गया। तो वह जरा वा सक्सैसफुल बिजनेसमैन कह लो जो मतलब काफ़ी सारा पैसा है तो करके एक सक्सैसफुल परसन जरा बन गया। उस समय मॉर्गन हसल जरा वा वो एक होटल के काम करता कस्टमर सर्विस के उत्थे जरा वा जिथे होटल काम करता उ जरा वा वो जो टैक्नोलॉजी एग्जैकटिव है वह आता है। हुण मॉर्गन हसल के बिहेवियर बारे दसदा है कि वह जरा वा मनी अपनी की जी जो को पैसा है वो जरा वा वह बहुत हंकार करता है भी ब्रैग बहुत करता है अपने मनी बारे। तो मतलब वो किस्से दसे गए कई बार उन्हें जरा वा मतलब कि इदा पैसों का जरा बहुत सारा वाला ढेर ला के उन्हें लोगों को विखाया भावें कि कोई नहीं वेखना चाहता है बट स्टिल वो अपने मनी को शो ऑफ करता है कि हाँ मेरे को पैसा वा। एक होर किस्सा वह दसदा है कि जिदे एक जरा एक इंपलॉई हों जो काम करता वा उन्हों पैसा का वाहवा मतलब कि काफ़ी सारे पैसे दे के कहता कि गोल्ड स्टोर तो जाके तो सोने के कॉइन लैके आ जो सोने के कॉइन लैके आता तो वह जो एग्जैकटिव आ वह जरा वा वह परसन आ वह अपने फ्रेंड्स नाल जाता वा पैसिफिक ओशन के कोल समुद्र के कोल जाता वा तो वह अपने दोस्तों को कहता कि चलो आ जो सोने के सिक्के आ समुद्र सुटते हैं तो वेने के कि सिक्का वा सब तो दूर जाता वा। एक होर किस्सा जो दसदा वा कि जिदे को लैंप टुट जाता वा जो होटल उस होटल स्टे कर दिया जिद मॉर्गन हसल जो अपने बिगिनिंग ईयर के मतलब कि अपने अर्ली एज के जरा वा जॉब करता हूँ वा उ लैंप टुट जा जो लैंप टुट जाता वा तो वह जरा वा इंपलॉई जो उतो का हों वो कहता है कि यदा मतलब $500 जरा वा फाइन है बट जरा वा जो अगर अगो अगो जो बिजनेसमैन हों वो अपनी ईगो तो गल लै जाता वा भी इन्हें मैंने इदा कि वट्सोएवर तो अगों जरा वा फिर पैसा की जी दत्थी आ जी पैसा काफ़ी सारा पै नोटा का जो स्टैक है वो मूँह से मार दिता वा कि तू मैनू इंसल्ट किया वा भी मेरे तो इन्ने पैसे मांग के जिदा भी। तो बाद चो लेटर ऑन कहें कि थोड़े क साल बाद मॉर्गन हसल जरा वा जो राइटर ऑफ द बुक है वह दसदा है कि थोड़े क मतलब कि यहोजे बिहेवियर के नाल मतलब एनीवन कैन नो है ना भी कि हर एक पता है कि यहोजे बिहेवियर के नाल बहुत ज़्यादा अगे जाना पॉसीबल नहीं आ। तो थोड़े साल बाद उन्हें सारा मनी जरा वा वो लूज़ करता तो दैन अगेन वो बैंकरप्ट हो गया। हुण मॉर्गन हसल जरा वा ये एक होर परसन का नाँ दसदा वा जिदा ना आ रोनल्ड जेम्स रीड वो दसदा है कि वह वर्मोंट के पैदा होया हों वा तो वह अपनी फैमिली के एक पहला परसन हों वा जरा कि जिन्हें हाई स्कूल ग्रैजुएट किया हों वा हाई स्कूल मतलब कि जिमें 11th से 12th जी क्लास तो वह जरा वा उन्हें पहला परसन हों अपनी फैमिली के जिन्हें हाई स्कूल ग्रैजुएट किया हों वा तो जरा वा वह अपने 25 साल अपनी लाइफ के जोड़े आ स्पेंड करता वा जिड़िया कारा फिक्स करने लिए 17 साल अपनी लाइफ के जोड़े आ फ्लोर जोड़े आ घर फ्लोर पेंदे आ उन्होंने भी फिक्स कर लादा वा। तो वह दसदा है कि वह अपना पहला घर जरा वा वो अपनी जो 38 ईयर्स का हों जो 38 साल का हों वा उदो अपना पहला घर बाय करता वा $12,000 का तो दैन वो जी डैथ आ 2014 तो बुक के दसदा है कि जरा रोनल्ड जेम्स वीड आ वह जरा वा एज 50 के जरा विडो हो जाता वा भी वाइफ की डैथ हो जाती है तो दैन दोबारा मैरिज नहीं करता वो हॉबी जी मेन दसी जाती है वन मतलब कि एक फ्रेंड जरा वा वह हॉबी दसदा है कि उन्होंने जरा वा जी फायरवुड जी अग लाने जी लकड़ा कट्टनियाँ जरा वा वो मेन हॉबी ही।
ਤੇ ਬਾਅਦ ਵਿੱਚ ਐਟ ਦੀ ਐਂਡ ਜਿਹੜਾ ਵਾ ਉਹ 2014 ਦੇ ਵਿੱਚ ਉਹਦੀ ਡੈਥ ਹੁੰਦੀ ਆ, ਜਦੋਂ ਕਿ ਉਹਦੀ ਏਜ ਹੁੰਦੀ ਆ 92 ਈਅਰਸ, ਅਤੇ 92 ਸਾਲਾਂ ਦਾ ਉਹ ਹੁੰਦਾ ਵਾ। ਅਤੇ ਉਸ ਸਮੇਂ ਕਹਿੰਦੇ ਆ ਕਿ ਜਦੋਂ 2014 ਦੇ ਵਿੱਚ ਉਹਦੀ ਡੈਥ ਹੋਈ ਤਾਂ ਮਤਲਬ ਕਿ ਇੱਕ ਆਰਟੀਕਲ ਰਿਲੀਜ਼ ਹੁੰਦਾ ਵਾ ਜਿਹਦੇ ਵਿੱਚ ਦੱਸਿਆ ਜਾਂਦਾ ਵਾ ਕਿ ਮਤਲਬ ਇੱਕ ਸਰਟਨ ਨੰਬਰ ਦਿੱਤਾ ਜਾਂਦਾ ਵਾ ਕਿ ਵੀ ਹਾਂ ਇੰਨੇ ਲੋਕ ਮਰੇ ਆ 2014 ਦੇ ਵਿੱਚ, ਇੰਨੇ ਜਾਣਿਆਂ ਦੀ ਇੰਨੀ ਇਨਕਮ ਸੀ, ਇੰਨਿਆਂ ਜਾਣਿਆਂ ਦੀ $8 million ਤੋਂ ਓਵਰ ਇਨਕਮ ਸੀ। ਉਹਨਾਂ ਦੇ ਵਿੱਚ ਜਿਹੜਾ ਵਾ ਰੋਨਲਡ ਜੇਮਸ ਰੀਡ ਦਾ ਜਿਹੜਾ ਨਾਮ ਆਉਂਦਾ ਸੀਗਾ। ਮੋਰਗਨ ਹਸਲ ਜਿਹੜਾ ਵਾ ਉਹ ਕਹਿੰਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ 'ਤੇ ਯਕੀਨ ਨਹੀਂ ਹੋਇਆ ਕਿ ਮਤਲਬ ਕਿ ਉਹਦੇ ਕੋਲ ਇੰਨਾ ਪੈਸਾ ਕਿੱਦਾਂ ਸੀ, ਕਿਉਂਕਿ ਉਹ ਇੱਕ ਸਿੰਪਲ ਲਾਈਫ ਜੀਂਦਾ ਸੀ। ਬਟ ਦ ਥਿੰਗ ਇਜ਼ ਕਿ ਹੁਣ ਮੋਰਗਨ ਹਸਲੇ 'ਤੇ ਜਿਹੜਾ ਫੋਕਸ ਕਰਦਾ ਆ ਕਿ ਉਹ ਇੰਨਾ ਐਜੂਕੇਟਡ ਨਹੀਂ ਸੀ, ਹੈ ਨਾ, ਬਸ ਉਹਨੇ ਹਾਈ ਸਕੂਲ ਪਾਸ ਕੀਤਾ ਸੀ, ਬਟ ਸਟਿਲ ਉਹ ਆਪਣੀ ਜਿਹੜੀ ਜਿੰਨੀ ਵੀ ਉਹ ਆਪਣਾ ਪੈਸਾ ਕਮਾਉਂਦਾ ਹੈ ਉਹਦੇ ਵਿੱਚ ਲਿਟਲ ਬਾਏ ਲਿਟਲ ਇਨਵੈਸਟ ਕਰਦਾ ਜਾਂਦਾ ਹੈ ਉਹਨੇ ਇੱਕ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਸੀ, ਅਤੇ ਜਦ ਜਿਹੜੇ ਕਿ ਬਾਏ ਦਾ ਟਾਈਮ ਜਿਹੜਾ ਵਾ ਉਹਦਾ ਮਨੀ ਜਿਹੜਾ ਵਾ ਓਵਰ 8 million ਹੋ ਗਿਆ। ਹੁਣ ਉਹਦੇ ਵਿੱਚੋਂ ਜਦੋਂ ਉਹਦੀ ਡੈਥ ਹੋਈ ਤਾਂ ਉਹਦੀ ਵਿਲ ਦੇ ਵਿੱਚ ਉਹ ਲਿਖ ਕੇ ਜਾਂਦਾ ਹੈ ਕਿ ਉਹਦੇ ਵਿੱਚ ਜਿਹੜਾ $2 million ਆ ਉਹ ਆਪਣੇ ਸਟੈਪ ਚਿਲਡਰਨ ਨੂੰ ਦੇ ਦਿੰਦਾ ਵਾ, ਅਤੇ ਜਿਹੜਾ ਬਾਕੀ 6 million ਤੋਂ ਵੱਧ ਜਿਹੜਾ ਥੋੜ੍ਹਾ ਕੁ ਵਟਸਐਵਰ ਜਿੰਨਾ ਵੀ ਅਮਾਊਂਟ ਹੋਊਗਾ ਉਹ ਜਿਹੜਾ ਵਾ ਆਪਣੀ ਲੋਕਲ ਹੋਸਪਿਟਲ ਅਤੇ ਲਾਇਬ੍ਰੇਰੀ ਨੂੰ ਜਿਹੜਾ ਵਾ ਡੋਨੇਟ ਕਰ ਜਾਂਦਾ ਵਾ। ਅਤੇ ਇਹ ਸੀਗਾ ਜੀ ਦੂਜਾ ਕੇਸ। ਹੁਣ ਇੱਕ ਥਰਡ ਕੇਸ ਜਿਹੜਾ ਵਾ ਮੋਰਗਨ ਹਸਲ ਜਿਹੜਾ ਵਾ ਉਹ ਆਪਣੇ ਨਾਲ ਡਿਸਕਸ ਕਰਦਾ ਹੈ ਜੀ, ਰਿਚਰਡ ਫਸਕੌਨ। ਅਤੇ ਰਿਚਰਡ ਫਸਕੌਨ ਬਾਰੇ ਦੱਸਦਾ ਆ ਜਿਹੜਾ ਰਾਈਟਰ ਆ ਉਹ ਦੱਸਦਾ ਹੈ ਕਿ ਉਹ ਹਾਰਵਰਡ ਤੋਂ ਜਿਹੜਾ ਵਾ ਗ੍ਰੈਜੂਏਟਡ ਸੀਗਾ, ਅਤੇ ਮਤਲਬ ਕਿ ਉਹ ਕਾਫੀ ਜ਼ਿਆਦਾ ਐਜੂਕੇਟਡ ਸੀ ਅਤੇ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਸੀ, ਅਤੇ 40 ਸਾਲ ਦੀ ਉਮਰ ਦੇ ਵਿੱਚ ਮਤਲਬ ਕਿ ਉਹਨੇ ਜਿਹੜੀ ਆ ਆਪਣੀ ਜੋਬ ਤੋਂ ਰਿਟਾਇਰਮੈਂਟ ਲੈ ਕੇ, ਅਤੇ ਬਾਅਦ 'ਚ ਉਹਨੇ ਫੋਕਸ ਕੀਤਾ ਕਿ ਵੀ ਹੁਣ ਉਹ ਆਪਣਾ ਇਨਵੈਸਟ ਵਗੈਰਾ ਕਰਨਾ ਚਾਹੁੰਦਾ ਵਾ। ਅਤੇ ਰਿਚਰਡ ਫਸਕੌਨ ਅਤੇ ਜੇਮਸ ਰੀਡ ਨੂੰ ਜਿਹੜਾ ਵਾ ਜਿਹੜਾ ਰਾਈਟਰ ਆ ਉਹ ਕੰਪੇਅਰ ਕਰਦਾ ਵਾ, ਉਹ ਕਿੱਦਾਂ ਕਿ ਜਿਹੜਾ ਰਿਚਰਡ ਫਸਕੌਨ ਆ ਉਹ ਮਤਲਬ ਕਿ ਰਿਚ ਤਾਂ ਹੁੰਦਾ ਹੀ ਆ, ਕਿਉਂਕਿ ਉਹ ਮਤਲਬ ਕਿ ਉਹਨੂੰ ਜਿਹੜੇ ਚੰਗੇ ਭਲੇ ਬਿਜ਼ਨਸਮੈਨ ਆ ਉਹ ਵੀ ਉਹਦੀ ਅਬਿਲਿਟੀਜ਼ ਦੀ ਤਾਰੀਫ ਕਰਦੇ ਸੀਗੇ ਵੀ ਹਾਂ ਉਹਦੇ ਕੋਲ ਇਨਵੈਸਟਮੈਂਟ ਦੀ ਬਹੁਤ ਜ਼ਿਆਦਾ ਅਬਿਲਿਟੀ ਆ, ਉਹਨੂੰ ਮਨੀ ਮੈਨੇਜ ਕਰਨਾ ਬਹੁਤ ਆਉਂਦੀ ਆ। ਬਟ ਦੈਨ ਜਿਵੇਂ ਕਿ ਉਹਨੇ ਜਦੋਂ ਉਹ ਇੱਕ ਸਕਸੈਸਫੁਲ ਬਿਜ਼ਨਸਮੈਨ ਸੀਗਾ ਜਿਸ ਟਾਈਮ 'ਤੇ ਉਹਨੇ ਬਹੁਤ ਸਾਰਾ ਜਿਹੜਾ ਵਾ ਡੈਟ ਲਿਆ ਉਹਨੇ ਇੱਕ ਬਹੁਤ ਸਾਰਾ ਮਤਲਬ ਕਿ ਕਾਫੀ ਵੱਡਾ ਘਰ ਲਿਆ ਗ੍ਰੈਨਿਚ ਕਨੈਡੀਕਟ ਦੇ ਵਿੱਚ US ਦੇ ਵਿੱਚ, ਅਤੇ ਪਰ ਬਾਅਦ 'ਚੋਂ ਜਦੋਂ 2008 ਦੀ ਕ੍ਰਾਈਸਿਸ ਫਾਈਨੈਂਸ਼ੀਅਲ ਕ੍ਰਾਈਸਿਸ ਜਦੋਂ ਅਮੈਰੀਕਾ ਨੂੰ ਹਿੱਟ ਕੀਤੀ ਅਤੇ ਉਹ ਬੈਂਕਰਪਟ ਹੋ ਗਿਆ, ਅਤੇ ਉਹਨੇ ਜਿਹੜਾ ਆਪਣੇ ਬੈਂਕ ਨੂੰ ਦੱਸਿਆ ਕਿ ਮਤਲਬ ਕਿ ਹੁਣ ਉਹ ਵਾਪਸ ਪੇ ਨਹੀਂ ਕਰ ਸਕਦਾ। ਹੁਣ ਇਹਨਾਂ ਦੋਵਾਂ ਸਟੋਰੀਆਂ ਦੇ ਵਿੱਚ ਜਿਹੜਾ ਵਾ ਰਿਚਰਡ ਅਤੇ ਰੋਨਲਡ ਨੂੰ ਜਦੋਂ ਉਹ ਕੰਪੇਅਰ ਕਰਦਾ ਵਾ ਅਤੇ ਉਹਦੇ ਵਿੱਚ ਦੱਸਦਾ ਵਾ ਕਿ ਔਨ ਇੱਕ ਪਾਸੇ ਜਿਹੜਾ ਵਾ ਰਿਚਰਡ ਫਸਕੌਨ ਸੀਗਾ, ਹੈ ਨਾ, ਉਹ ਇੱਕ ਵੈਲ ਐਜੂਕੇਟਡ ਪਰਸਨ ਸੀ, ਉਹਨੂੰ ਮਤਲਬ ਕਿ ਸਾਰਾ ਮਤਲਬ ਨੌਲੇਜ ਸੀਗੀ, ਹੈ ਨਾ, ਉਹ ਕਾਫੀ ਐਜੂਕੇਟਡ ਸੀ, ਉਹਦੀ ਮਤਲਬ ਰਹਿਣ ਸਹਿਣ ਦਾ ਤਰੀਕਾ ਵਧੀਆ ਸੀ। ਬਟ ਔਨ ਦਾ ਅਦਰ ਹੈਂਡ ਜਿਹੜਾ ਰੀਡ ਆ ਉਹਦੀ ਜਿਹੜਾ ਵਾ ਸਿੰਪਲ ਲਾਈਫ ਸੀ, ਅਤੇ ਉਹਨੇ ਮਤਲਬ ਕਿ ਕੋਈ ਉਹ ਤੋਂ ਹਾਇਰ ਐਜੂਕੇਸ਼ਨ ਨਹੀਂ ਸੀ ਹੈਗੀ, ਵੀ ਜ਼ਿਆਦਾ ਕੋਈ ਵੱਡੇ ਪੱਧਰ ਦੀ ਐਜੂਕੇਸ਼ਨ ਨਹੀਂ ਹੈਗੀ, ਬਟ ਸਟਿਲ ਜਦੋਂ ਉਹ ਮਰਿਆ ਤਾਂ ਉਹਦੇ ਕੋਲ ਇੱਕ ਕਾਫੀ ਜ਼ਿਆਦਾ ਅਮਾਊਂਟ ਆਫ ਮਨੀ ਸੀਗੀ। ਇਹ ਸਟੋਰੀਜ਼ ਦੇ ਥਰੂ ਆਪਾਂ ਜਿਹੜਾ ਰਾਈਟਰ ਦੱਸਦਾ ਹੈ ਕਿ ਆਪਾਂ ਮਨੀ ਦੇ ਨਾਲ ਬਿਹੇਵ ਕਿੱਦਾਂ ਕਰਦੇ ਹਾਂ, ਆਪਾਂ ਆਪਣੇ ਮਨੀ ਨੂੰ ਕਿੱਦਾਂ ਵਰਤਦੇ ਹਾਂ ਜਾਂ ਆਪਣੀਆਂ ਲੋੜਾਂ ਕਿੱਦਾਂ ਕਿਸ ਮੁਤਾਬਕ ਆਪਾਂ ਪੂਰੀਆਂ ਕਰਦੇ ਹਾਂ, ਉਸ ਚੀਜ਼ 'ਤੇ ਬਹੁਤ ਡਿਪੈਂਡ ਕਰਦਾ ਵਾ। ਇਹਦੇ ਵਿੱਚ ਹੋਰ ਉਹ ਗੱਲ ਕਰਦਾ ਹੈ ਕਿ ਕੋਈ ਵੀ ਹੋਰ ਆਕੂਪੇਸ਼ਨ ਆ ਜਾਂ ਕੋਈ ਵੀ ਹੋਰ ਕਿੱਤਾ ਵਾ, ਜਿਵੇਂ ਕਿ ਕਹਿ ਲਓ ਤੁਸੀਂ ਕੋਈ ਸਪੇਸ ਬਾਰੇ ਖੋਜ ਕਰਨੀ ਹੋਵੇ ਜਾਂ ਕੋਈ ਮੈਡੀਕਲ ਹੋਵੇ, ਕਿਉਂਕਿ ਅੱਜ ਕੱਲ੍ਹ ਜਿਵੇਂ ਉਹਦੇ ਵਿੱਚ ਦੱਸਦਾ ਹੈ ਕਿ ਜਿਵੇਂ ਮੈਡੀਕਲ ਇੰਡਸਟਰੀ ਆ ਜਿਹੜੀ ਉਹਨੇ ਵੀ ਬਹੁਤ ਤਰੱਕੀ ਕੀਤੀ ਹੈ, ਕਿਉਂਕਿ ਸਾਇੰਟੀਫਿਕ ਅਚੀਵਮੈਂਟਸ ਵੀ ਬਹੁਤ ਜ਼ਿਆਦੀਆਂ ਹੋ ਗਈਆਂ ਵਾ। ਅਤੇ ਫਿਰ ਉਹ ਗੱਲ ਕਰਦਾ ਹੈ ਕਿ ਜਿਹੜੀ ਫਾਈਨੈਂਸ ਆ ਬਸ ਇੱਕ ਉਹ ਇਹੋ ਜਿਹੀ ਸਟਰੀਮ ਆ, ਮਤਲਬ ਕਿ ਇਨਵੈਸਟਮੈਂਟ ਮਨੀ ਇਨਵੈਸਟ ਕਰਨ ਦੀ ਜਿਹੜੀ ਸਟਰੀਮ ਆ, ਜਿਹਦੇ ਵਿੱਚ ਆਪਾਂ ਨੂੰ ਜਿੰਨੀ ਮਰਜ਼ੀ ਨੌਲੇਜ ਹੋਵੇ ਉਹ ਨਹੀਂ ਡਿਪੈਂਡ ਕਰਦਾ, ਆਪਾਂ ਬਿਹੇਵ ਕਿੱਦਾਂ ਕਰਦੇ ਹਾਂ ਮਨੀ ਦੇ ਨਾਲ ਉਹ ਦੱਸਦਾ ਆ। ਅਤੇ ਇਹ ਜਿਹੜੇ ਚੀਜ਼ਾਂ ਉਹ ਜਿਹੜੀਆਂ ਕਿ ਉਹ ਇੰਟਰੋਡਕਸ਼ਨ ਦੇ ਵਿੱਚ ਦੱਸਣ ਦਿਆ ਵਾ, ਇਹੀ ਉਹ ਅਗਲੇ 20 ਚੈਪਟਰਸ ਦੇ ਵਿੱਚ ਅਲੈਬੋਰੇਟ ਕਰਦਾ ਵਾ ਤਾਂ ਕਿ ਆਪਾਂ ਉਹਨੂੰ ਚੰਗੀ ਤਰ੍ਹਾਂ ਸਮਝ ਸਕੀਏ। ਅਤੇ ਇੰਟਰੋਡਕਸ਼ਨ ਦੇ ਵਿੱਚ ਉਹ ਹੋਰ 2 ਚੀਜ਼ਾਂ ਦੱਸਦਾ ਹੈ ਕਿ ਇੱਕ ਤਾਂ ਜਿਹੜਾ ਮਨੀ ਆ ਉਹ ਜਿਹੜੀ ਫਾਈਨੈਂਸ ਆ ਉਹ ਲੱਕ 'ਤੇ ਡਿਪੈਂਡ ਕਰਦੀ ਆ, ਅਤੇ ਉਹ ਵੀ ਉਹ ਅਗਲੇ ਚੈਪਟਰ 'ਚ ਡਿਫਾਈਨ ਕਰੂਗਾ। ਅਤੇ ਇੱਕ ਉਹ ਗੱਲ ਕਰਦਾ ਹੈ ਕਿ ਆਪਣਾ ਜਿਹੜਾ ਵਾ ਐਜੂਕੇਸ਼ਨ 'ਤੇ ਜਿਹੜਾ ਮਨੀ ਆ ਉਹ ਡਿਪੈਂਡ ਨਹੀਂ ਕਰਦੀ, ਕਿ ਆਪਾਂ ਹੁਣ ਜਿਵੇਂ ਜਿਹੜਾ ਵਾ ਕਈ ਜਿਹੜੇ ਆ ਇੰਸਟੀਟਿਊਟ US ਦੇ ਉਹ ਜਿਹੜੇ ਆ ਕਾਫੀ ਜ਼ਿਆਦਾ ਫਾਈਨੈਂਸ ਦੇ ਉੱਤੇ ਜਿਹੜਾ ਵਾ ਐਜੂਕੇਟ ਕਰਦੇ ਲੋਕਾਂ ਨੂੰ, ਬਟ ਸਟਿਲ ਉਹ ਕਹਿੰਦਾ ਹੈ ਕਿ ਜਿੰਨੇ ਵੀ ਭਾਵੇਂ ਉਹ ਐਜੂਕੇਸ਼ਨ ਕੀਤੀ ਹੋਵੇ ਉਹਨਾਂ ਨੇ ਇਨਵੈਸਟਮੈਂਟ 'ਤੇ ਜਾਂ ਫਾਈਨੈਂਸਿੰਗ 'ਤੇ ਜਿੰਨਾ ਮਰਜ਼ੀ ਕੋਈ ਸਿੱਖਿਆ ਹੋਵੇ, ਬਟ ਐਟ ਦੀ ਐਂਡ ਹੋਰ ਕਾਫੀ ਸਾਰੇ ਫੈਕਟਰਸ ਆ ਜਿਨ੍ਹਾਂ 'ਤੇ ਫਾਈਨੈਂਸ ਜਿਹੜੀ ਆ ਉਹ ਡਿਪੈਂਡ ਕਰ ਜਾਂਦੀ ਆ। ਅਤੇ ਇੰਨਾ ਹੀ ਸੀਗਾ ਜੀ ਇੰਟਰੋਡਕਸ਼ਨ ਦਾ, ਅਤੇ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਨੈਕਸਟ ਵੀਡੀਓਜ਼ ਦੇ ਵਿੱਚ ਮੈਂ ਹਰ ਇੱਕ ਵੀਡੀਓ ਦੇ ਵਿੱਚ ਇੱਕ ਚੈਪਟਰ ਡਿਸਕਸ ਕਰੂੰਗਾ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਥੈਂਕ ਯੂ।